شہادت کا قطرہ خون میں شفا ایمان ہوتا ہے، شہادت کا قطرہ خون میں شفا ایمان ہوتا ہے، جو ظلم کو لے ڈوبے وہی سیلاب طوفان ہوتا ہے۔ شہیدوں کی قتلگاہ سے کیا بہتر کعبہ، شہیدوں کی قتلگاہ سے کیا بہتر کعبہ، ان کی خاک پہ تو خدا بھی قربان ہوتا ہے۔ 91 دن وچ داخل ہو چکے اس مورچے دے وچ بیٹھی ساتھ سنگت اتے سنگھ صاحبان، سب تو پہلا گج کے بلاؤ فتح، واہگرو جی کا خالصہ واہگرو جی کی فتح۔ سنگھ صاحب بھائی بلجیت سنگھ دادوال جنہاں نے داس نو حکم کیتا کہ کوئی کوتا سناؤ، 41 دن اس مورچے نو لگے ہو گئے نے۔ ਜਿਉਂ ਜਿਸ ਸਮੇਂ ਤੋਂ ਸਿੱਖ ਧਰਮ ਦਾ ਜਨਮ ਹੋਇਆ, ਖਾਲਸਾ ਪੰਥ ਸਿੱਖ ਕੌਮ ਮੋਰਚੇ ਲਾਉਂਦੀ ਰਹੀ ਹੈ, ਮੋਰਚੇ ਹੀ ਇਸ ਦੀ ਸਾਹ ਰਗ ਹਨ, ਮੋਰਚਿਆਂ ਵਿੱਚੋਂ ਹੀ ਇਸ ਕੌਮ ਨੂੰ ਜੀਣਾ ਮਿਲਦਾ ਹੈ। ਮੱਥਾ ਲਾਉਣਾ ਨਾਲ ਹਕੂਮਤਾਂ ਦੇ, ਇਹ ਮੁੱਢ ਤੋਂ ਹੀ ਇਹ ਰੀਤ ਸਾਡੀ, ਅਸੀਂ ਆਸ਼ਕ ਹਾਂ ਗੁਰੂ ਦੇ ਚਰਨਾਂ ਦੇ, ਆਜ਼ਾਦੀ ਨਾਲ ਹੈ ਗੂੜੀ ਪ੍ਰੀਤ ਸਾਡੀ, ਮਾਨ ਤਾਕਤਾਂ ਦਾ ਕਦੇ ਕਰਦੇ ਨਹੀਂ, ਜ਼ਿੰਦਗੀ ਜੀਨੇ ਹਾਂ ਬਸ ਆਮ ਬਣ ਕੇ, ਹੱਕ ਸੱਚ ਲਈ ਰਹੀਏ ਸੁਚੇਤ ਸਦਾ, ਰਹਿਣਾ ਆਉਂਦਾ ਨੀ ਮੰਡ ਗੁਲਾਮ ਬਣ ਕੇ, ਰਹਿਣਾ ਆਉਂਦਾ ਨੀ ਮੰਡ ਗੁਲਾਮ ਬਣ ਕੇ। ਸੋ ਆਪ ਜੀ ਦੇ ਸਨਮੁੱਖ ਇੱਕ ਕਵਿਤਾ ਰੱਖਣ ਲੱਗਾ, ਇਸ ਦਸਤਾਰ ਨੂੰ ਮੁੱਖ ਰੱਖ ਕੇ। ਇਸ ਪੱਗ ਦੀ ਖਾਤਰ ਲੱਖਾਂ ਸ਼ਹੀਦੀਆਂ ਅੱਜ ਤੱਕ ਹੋ ਚੁੱਕੀਆਂ ਨੇ, ਅੱਜ ਸ਼ਹੀਦੀ ਦਿਹਾੜਾ ਵੀ ਹੈ। ਮੇਰੇ ਛੋਟੇ ਚਾਚੇ ਸਿੰਘ ਸਾਹਿਬ ਭਾਈ ਧਿਆਨ ਸਿੰਘ ਮੰਡ ਦੇ ਛੋਟੇ ਭਰਾ ਭਾਈ ਲਖਵਿੰਦਰ ਸਿੰਘ ਮੰਡ ਤੇ ਭਾਈ ਸਤਨਾਮ ਸਿੰਘ ਮੰਡ, ਉਹਨਾਂ ਨੂੰ ਸਮਰਪਿਤ ਕਰਕੇ ਮੈਂ ਇਸ ਦਸਤਾਰ ਨੂੰ ਮੁੱਖ ਰੱਖ ਕੇ ਕਵਿਤਾ ਕਹਿਣ ਜਾ ਰਿਹਾ, ਇਜਾਜ਼ਤ ਬਖਸ਼ੋ। ਮੈਂ ਪੱਗ ਹਾਂ ਦੇਸ ਪੰਜਾਬ ਦੀ, ਹੋ ਮੇਰਾ ਅਣਮੁੱਲਾ ਇਤਿਹਾਸ, ਮੈਂ ਜਿਸ ਦੇ ਸਿਰ ਤੇ ਸੱਜਦੀ ਉਹ ਬਣ ਜਾਂਦਾ ਏ ਖਾਸ, ਉਹ ਬਣ ਜਾਂਦਾ ਏ ਖਾਸ। ਮੈਂ ਸਿਰ ਦਾ ਤਾਜ ਹਾਂ ਸਿੱਖ ਲਈ ਤੇ ਯੋਧਿਆਂ ਲਈ ਵੰਗਾਰ, ਮੇਰੀ ਰਾਖੀ ਕਰਦੇ ਸੂਰਮੇ, ਮੇਰੀ ਰਾਖੀ ਕਰਦੇ ਸੂਰਮੇ ਨੇ ਦਿੰਦੇ ਜਾਨਾਵਾਰ। ਮੈਂ ਜਾਈ ਪੀਰ ਪੈਗੰਬਰਾਂ ਤੇ ਗੁਰੂਆਂ ਨੇ ਵਡਿਆਈ, ਮੈਂ ਰਣ ਤੱਤੇ ਵਿੱਚ ਜੂਝ ਕੇ ਹਾਂ ਹੋਈ ਦੂਣ ਸਵਾਈ, ਮੈਂ ਅਣਖਾਂ ਦਾ ਵੀ ਬੀਜ ਕੇ, ਮੈਂ ਅਣਖਾਂ ਦਾ ਵੀ ਬੀਜ ਕੇ ਹਾਂ ਹੋਈ ਫਸਲ ਤਿਆਰ। ਮੈਨੂੰ ਇਸ਼ਕ ਹਕੀਕੀ ਵਾਲੜੇ ਕਰਨ ਸ਼ੁਦਾਈਆਂ ਵਾਂਗ ਪਿਆਰ, ਮੈਂ
ਹੱਥ ਵਿੱਚ ਫੜਿਆ ਕੱਪੜਾ, ਹਾਂ ਸਿਰ ਸੱਜ ਕੇ ਦਸਤਾਰ ਮੇਰੇ ਪੇਚ ਪੇਚ ਵਿੱਚ ਵਸਦਾ, ਮੇਰੇ ਸਤਿਗੁਰ ਦਾ ਦੀਦਾਰ, ਮੇਰੇ ਸਤਿਗੁਰ ਦਾ ਦੀਦਾਰ। ਮੰਡ ਆਖੇ ਨੂੰ ਸਾਂਭੀਏ ਨਾ ਸਮਝੋ ਵੀਰ ਭਾਰ, ਜਦੋਂ ਸਿਰ ਤੇ ਬਨ ਕੇ ਨਿਕਲਾ, ਹੋ ਜਦੋਂ ਸਿਰ ਤੇ ਬਨ ਕੇ ਨਿਕਲਾ, ਲੋਕੀ ਕਹਿੰਦੇ ਸਿੰਘ ਸਰਦਾਰ, ਹੋ ਲੋਕੀ ਕਹਿੰਦੇ ਸਿੰਘ ਸਰਦਾਰ, ਮੈਂ ਸਬਰ ਸਿੱਧਕ ਸੰਤੋਖ ਦਾ, ਮੈਂ ਸਬਰ ਸਿੱਧਕ ਸੰਤੋਖ ਦਾ, ਪੜਾਉਂਦੀ ਹਾਂ ਮਜਮੂਨ ਮੇਰੀ ਰਗ ਰਗ ਵਿੱਚ ਹੈ ਦੌੜਦਾ, ਮੇਰੀ ਰਗ ਰਗ ਵਿੱਚ ਹੈ ਦੌੜਦਾ, ਜਾਂ ਬਾਜ ਸ਼ਹੀਦੀ ਖੂਨ, ਜਾਂ ਬਾਜ ਸ਼ਹੀਦੀ ਖੂਨ, ਮੈਂ ਪੱਗ ਹਾਂ ਦੇਸ ਪੰਜਾਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।